मम्मी शाशी का मम्मी सस्त्री का आज अचानक ही की कर रही है। जय श्री अकाल शाशी का शुक्र है कि तेरा भी जी कीता उन्नू। अने आशी काल सस्त्री का ठीक ठाक है। हां ऐसा बढ़िया बढ़िया। चलो बैठो तो मैं आया वड़ा आया। लो पुराने आ गए जी। ठीक नहीं ता ही करके ना चेहरा होया थोड़ा। छुट्टियां ही हैं स्कूल हूं। हां जी चलो बढ़िया रहा फिर मेरे को रहना ही है। वेला कितने देर बाद आया। सस्रीकाल सुख कदों दी आई है। बस ठीक वा। जय श्री अकाल। हो गए 15 20 दिन आई नु। अच्छा हुन ते नजर रहन नहीं दंदे ते ये किद्दा मतलब भी इन्ने दिन आजकल ते जमाना नहीं कुड़ियां ते रहंदियां नहीं पेके ते ओ की दसिए मम्मी थोड़ा जा भी झगड़ा जा पिया ही सा के माड़ा पै गया सा रिश्तेदार नहीं हुंदे अजे भी तू गलत वा। अजे भी तू आकड़ नहीं सड़दा अपनी है। रिश्तेदार बड़े लालची मिल गए कुड़ी नूं रात दिने सताउंदे भी तू सहुरिआं तों पैली लिआया वा ते सानूं मतलब पैली लै के आया तेरा भरा ते तू सानूं इन्ने पैसे दे। पहला कहिंदे चैन मोटी करके दो असीं चैन मोटी करके दित्ती लॉक टपवा दो लॉक टपवा दित्ता। हुण कही जांदे आ जे अद्धी पैली दे पैसे सानू दे दोगे ते की होगा। मतलब उन्होंने इन लड़ घोल के कढ़िया बेचारी आई 15 20 दिन हो गया जो पैसे मंगन डे आ। रिश्ता तो तुसीं अपने रिश्तेदारी च कीता ही फिर माड़ा किदा पै गया वी दविंदर ने कराया ही। ओ मम्मी रिश्तेदारी दा करके ते अहीं थोड़े जे ढिले रहे भी चलो आउंदे जांदे मिलदे वरतदे आ। हुण दविंदर दी सखी भैण ही ला लो तुसीं मासी दी धी ही। हाँ अहीं पुछ पड़ताल वी नहीं कीती आप ही इत्थे आई ही ते मूंह मंगिया ही रिश्ता उन्हें। पर जदों हुण थोड़ी जिहियां निक्कियां मोटियां गल्लां निकलण डै पईआं ना तां अहीं पहलां चुप कीते रहे ते रिश्तेदारां च वा चंगे नहीं लगीदा गल्लां बातां करदे पर हौली हौली कम्म वधदा ही गिआ। सुख नूं वी थोड़ा तंग ही करदी आ। हां आउण जाण वी नहीं दिंदी इन्ना। आ हुण ते थोड़ी नाराज़ हो के आई आ ते अहीं तां नहीं छड्डण गए चैन पाई ही तोले दी। हां कहिंदी हल्की आ मोटी करा के दो उह वी मोटी कराती ए ते सगों नाराज़ ही गए। अच्छा मैं ही कहा भी चलो जे 25 30000 ला के आड़ी कुड़ी सौखी आ तो कोई गल नहीं। कई बार जनानियां नींद की गल्लां तो गुस्से हो जांदियां वा पर हुण ए गलती थोड़ी जी दविंदर दी भी आ। जदों रिश्ता होया ही आउंदी जांदी रही इन्ने किते उदों थोड़ा जिहा कहता भी उन्हें कहा भी मैं समान नहीं लैना साडे घर सब कुछ हैगा वा सानू कैश दे दिओ। नहीं चैनी लैके भी नहीं फिर भी नहीं कोई ना। जदों ये रिश्ता होया ही दविंदर ने किते उदों कहता ना भी अहीं तुहानू कैश दे दांगे जे तुसीं छोटा मोटा शगन दा समान नहीं लैणा ते। अगली ओने थोड़े बहुत रिश्ते तो 2 लाख 2 लाख तो हुण कहिंदी भी अद्धा किल्ला तुसीं अपनी कुड़ी दे नाल कर वी दो। ओही है ना हौली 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 वध गए हुण ते कुड़ी नूं तंग करना शुरू करता हुण करना शुरू करता ते अहीं फिर उहनां ने वेख्या भी इहनां ने अहीं चैन मंगी इहनां दे दित्ती आ लॉक टपाया कहिंदे लॉक टपवाता ते हुण उहनां दा लालच हौली हौली वध गिआ। कुड़ी पर ढाडी जिहड़ी ना भोली ही ज्यादा भोली ते घरवाला भी इदां दा जिहड़ा ओह मां दे पिछे लग गिआ।
ਫੋਨ ਫਾਨ ਵੀ ਨਹੀਂ ਕਰਦਾ ਇੱਥੇ 15 ਦਿਨ 10 ਦਿਨ ਪਹਿਲਾਂ ਰਹਿ ਕੇ ਗਈ ਆ ਉਦੋਂ ਉਹਨੇ ਇੱਕ ਦਿਨ ਨਹੀਂ ਫੋਨ ਕੀਤਾ ਤੇ ਹੁਣ ਵੀ ਜਿੱਦਣ ਦੀ ਆਈ ਆ ਮੈਂ ਤੇ ਅਸੀਂ ਗਏ ਹਾਂ ਉਹਦੇ ਘਰ ਸਹੁਰੇ ਦੇ ਤੇ ਮੈਂ ਤਾਂ ਦੀ ਮਾਂ ਦੀ ਬਾਬਾ ਲਾਫਾ ਕਰਕੇ ਆਇਆ ਮੈਂ ਵੀ ਮਾਂ ਪੁੱਤ ਦੀ ਤੁਹਾਡੀ ਗੱਲ ਨਹੀਂ ਹੁੰਦੀ ਹੋਊਗੀ ਇਹ ਸਾਨੂੰ ਵੀ ਘੱਟ ਕਰਦਾ ਵਾ ਉੱਥੇ ਕੰਮ ਦਾ ਬੜਾ ਜ਼ੋਰ ਵਾ ਫਲਾਣਾ ਵਾ ਟਿਕਾਣਾ ਵਾ ਸਾਡੇ ਕੋਲ ਵੀ 10 ਦਿਨ ਰਹਿ ਕੇ ਗਈ ਆ ਇੱਕ ਵਾਰ ਨਹੀਂ ਫੋਨ ਕੀਤਾ ਜਦ ਕਿ ਉਦੋਂ ਕੋਈ ਨਾਰਾਜ਼ਗੀ ਵੀ ਨਹੀਂ ਹੈਗੀ ਤੇ ਹੁਣ ਤੇ ਚਲੋ ਘਰ ਗੈਸ ਪੈ ਹਾਂ ਤੇ ਚੁੱਲ੍ਹਾ ਹੀ ਬਣਾਉਣਾ ਕੁੜੀ ਕੋ ਚੁੱਲ੍ਹੇ ਆ ਚੁੱਲ੍ਹੇ ਦੇ ਕਰ ਉਹ ਹੀ ਹੈ ਨਾ ਤੰਗ ਹੀ ਕਰੀ ਜਾਣਾ ਧੀ ਪੁੱਤ ਨੂੰ ਤੰਗ ਹੀ ਕਰੀ ਜਾਣਾ ਕਿਸੇ ਨਾ ਕਿਸੇ ਗੱਲੇ ਚਾਰ ਪੰਜ ਡੰਗਰ ਵਾ ਸਾਰਾ ਗੋਆ ਸੁੱਟਣਾ ਸਵੇਰੇ ਵਿਹੜੇ ਵਿੱਚ ਕੱਚਾ ਵਿਹੜਾ ਵਾ ਝਾੜੂ ਮਰਵਾਉਣਾ ਪੋਚਾ ਮਰਵਾਉਣਾ ਇਹ ਗਈ ਕੱਲ ਇਹ ਮਹੀਨਾ ਵਿਆਹ ਹੋਇਆ 2 ਮਹੀਨੇ ਤੇ ਵੇ ਇੱਥੇ ਚਲੋ ਨੀ ਨਵਾਂ ਸਮਾਂ ਧੀ ਪੁੱਤ ਵਾ ਇੰਨਾ ਨਹੀਂ ਤੰਗ ਕਰਨਾ ਚਾਹੀਦਾ ਪਰ ਲੋਕ ਸਮਝਦੇ ਨਹੀਂ ਨਾ ਇਸ ਗੱਲ ਨੂੰ ਜਿੱਦਾਂ ਚੈਨ ਦੇ ਕੇ ਆਏ ਉਹਨਾਂ ਨੇ ਬੱਸੇ ਬਿਠਾ ਕੇ ਘਲਾਤੀ ਨਾ ਫੋਨ ਕੀਤਾ ਅੱਛਾ ਨਾ ਛੱਡਣ ਆਏ ਵੀ ਉਹਨਾਂ ਨੂੰ ਕਿਹਾ ਪੈਸੇ ਮੈਨੂੰ ਚਾਹੀਦੇ ਦਿਓ ਅੱਛਾ ਇਹ ਫਿਰ ਕਹਿੰਦੇ ਵੀ ਅਸੀਂ ਹੁਣ ਨਹੀਂ ਘਲਾਉਣਾ ਲੈਣ ਆਉਣਗੇ ਤੇ ਫਿਰ ਆਹੋ ਨਹੀਂ ਇਹ ਤਾਂ ਫਿਰ ਹੁਣ ਇਦਾਂ ਹੀ ਹੋਣਾ ਚਾਹੀਦਾ ਸੀ ਨਹੀਂ ਹੁਣ ਪੂਰਾ ਹੱਲ ਕਰਕੇ ਭੇਜਾਂਗੇ ਹਾਂ ਨਹੀਂ ਨਹੀਂ ਇਦਾਂ ਨਾ ਭੇਜਿਓ ਹੁਣ ਉਹ ਨਾ ਸਿਰੋਂ ਪਾਣੀ ਆਉਂਦੇ ਤੇ ਲੰਘਣ ਵਾਲੀ ਗੱਲ ਹੋ ਗਈ ਹੈ ਜਿਹੀ ਤੇ ਸ਼ਰਦੀ ਜੀ ਰੱਖੀ ਪੜਦੀ ਸੀ ਅਸੀਂ ਤਾਂ ਕਦੀ ਕੰਮ ਨਹੀਂ ਲਾਈ ਤੇ ਉਹਨਾਂ ਦੇ ਜਾ ਕੇ ਹੱਥਾਂ ਦੇ ਛਾਲੇ ਪਏ ਸਵਾਹ ਨਾਲ ਗੁੜਬੜੇ ਹੱਥ ਦਿੱਬੜੇ ਜਦ ਜਦੋਂ ਮੇਰੀ ਧੀ ਆਈ ਆ ਇਹ ਕਰ ਲੈਂਦੀਆਂ ਸੀ ਮਿਲ ਮਿਲ ਕੇ ਦੋਵੇਂ ਦਰਾਣੀ ਠਾਣੀ ਰੱਬ ਦਾ ਪਤਾ ਨਹੀਂ ਕਿਹੜੇ ਕਹਿੰਦੇ ਬਦਲੇ ਜਿਹੜੇ ਰੱਬ ਨੇ ਅੱਗੋਂ ਲਏ ਦਵਿੰਦਰ ਰਿਸ਼ਤਾ ਕਰਾਇਆ ਸੀ ਤੇ ਭੈਣ ਦਾ ਪਤਾ ਨਹੀਂ ਹੈ ਵੀ ਇਦਾਂ ਦੀ ਭੈਣ ਵਾ ਉਹ ਮੰਮੀ ਜੀ ਮੈਂ ਤੇ ਚੰਗਾ ਹੀ ਸੋਚਿਆ ਸੀ ਗਾੜੀ ਕੁੜੀ ਦੇ ਕਰਮਾਂ ਦਾ ਹਿਸਾਬ ਕਿਤਾਬ ਤੇ ਕੋਹਾ ਦੀਦੀ ਪ੍ਰੀਤ ਨਾਲ ਗੱਲਾਂ ਹੁੰਦੀਆਂ ਰਹੀਆਂ ਰਾਤ ਸੁੱਤੀ ਪਈ ਸੋਚਦੀ ਹਾਂ ਵੀ ਥੋੜੀਆਂ ਕੀਤੀਆਂ ਵਾ ਕੀ ਪਤਾ ਉਹ ਨਹੀਂ ਸਾਡੀ ਕੁੜੀ ਦੇ ਗਾੜੀ ਆਉਣ ਦੀਆਂ ਮੇਰੀ ਧੀ ਦੇ ਨਾਲ ਹੀ ਇਦਾਂ ਦੀਆਂ ਹੋਣੀਆਂ ਗੱਲਾਂ ਜਦੋਂ ਰਾਤ ਦੇ ਪ੍ਰੀਤ ਦੀ ਹੋਣੀ ਮੈਂ ਧੀ ਦੀ ਸੋਚੀ ਆ ਰਾਜਵੀਰ ਹਾਂਜੀ ਗੌਰਵ ਹੋਣਾ ਮੈਂ ਬਾਹਰ ਜਾ ਚੱਲ ਜਾ ਦੇਖੋ ਚਲੋ ਭੈਣ ਜੀ ਮਨ ਨਾ ਖਰਾਬ ਕਰੋ ਤੁਹਾਡੀ ਧੀ ਨਾ ਨਹੀਂ ਹੋਈਆਂ ਮੇਰੀ ਧੀ ਨਾ ਵੀ ਹੋਈਆਂ ਸੀ ਕੋਈ ਸਮਾਂ ਹੀ ਇੱਦਾਂ ਦਾ ਹੁੰਦਾ ਵਾ ਦਿਲ ਚ ਨਾ ਇੱਦਾਂ ਦੀਆਂ ਕਰੋ ਉਹ ਦਿਨ ਯਾਦ ਕਰੋ ਜਦੋਂ ਤੁਸੀਂ ਪ੍ਰੀਤ ਨੂੰ ਧੱਕੇ ਮਾਰਦੇ ਸੀ ਧੱਕੇ ਮਾਰੇ ਸੀ ਤੇ ਮੈਂ ਤੇ ਅਚਾਨਕ ਆ ਗਈ ਤੇ ਪਰ ਮੈਂ ਜਦੋਂ ਪ੍ਰੀਤ ਨੂੰ ਖੜਿਆ ਨਾ ਮੇਰਾ ਦਿਲ ਪੁੱਛਿਆ ਜਾਂਦਾ ਵਾ ਧੀਆਂ ਵਸਾਉਣ ਵਾਸਤੇ ਬੜਾ ਕੁਛ ਕਰਨਾ ਪੈਂਦਾ ਜਰਨਾ ਵੀ ਪੈਂਦਾ ਵਾ ਦਿਲ ਨਾ ਸੋਟਾ ਕਰੋ ਤੁਸੀਂ ਠੀਕ ਹੋ ਜਾਊਗਾ ਸਾਰਾ ਕੁਛ ਭੈਣ ਜੀ ਉਹ ਸਾਡੀ ਗਲਤੀ ਆ ਮੈਂ ਤਾਂ ਰਾਤ ਦੇ ਵੇਖੋ ਸੋਚਦੀ ਨਹੀਂ ਆ ਜਿਹੀ ਕੀਤੀਆਂ ਤੇ ਸਾਡੇ ਗਾੜੀ ਆ ਗਈਆਂ ਤੇ ਸਿਆਣੇ ਆਉਂਦੇ ਹੁੰਦੇ ਕਿਸੇ ਨਾ ਕਰੋ ਨਾ ਕਿਹੜੀ ਧੀ ਪਰ ਔਖੀ ਨਾ ਹੋਵੇ ਨਾ ਕਿਸੇ ਨੂੰ ਤੰਗ ਕਰੋ ਹੀ ਮੈਂ ਤਾਂ ਦਵਾਈ ਦਿੰਦੀ ਕੋਠੇ ਚੜ੍ਹ ਕੇ ਦਵਾਈ ਦਿੰਦੀ ਵੀ ਲੋਕੋ ਇੱਦਾਂ ਕੰਮ ਕਿਸੇ ਨਾ ਕਰੋ ਹੀ ਨਾ ਘਰ ਪਰਾਈਆਂ ਦੇ ਆਉਣ ਜਾਏਗਾ ਮੇਰੀ ਧੀ ਮੇਰੇ ਘਰ ਬਹਿ ਗਈ ਆ ਹੋਰ ਮੈਨੂੰ ਅੱਖਾਂ ਮੇਰੀਆਂ ਉੱਗਣਗੀਆਂ ਮੈਂ ਤਾਂ ਰੋਂਦੀ ਵੀ ਮੈਂ ਕੱਲ੍ਹ ਨੂੰ ਇਹ ਕੰਮ ਕੀਤਾ ਤੇ ਮੇਰੀ ਧੀ ਖਾ ਲਈ ਲੈ ਚੁੱਪ ਕਰ ਜਾ ਮੰਮੀ ਕੋਈ ਗੱਲ ਨੀ ਏਦਾਂ ਦੀ ਨੀ ਕੋਈ ਗੱਲ ਸੁੱਖ ਦੇ ਕਰਮ ਸੁੱਖ ਦੇ ਨਾਲ ਆ ਮੇਰੇ ਕਰਮ ਮੇਰੇ ਨਾਲ ਹੀ ਕੋਈ ਗੱਲ ਨੀ ਕੋਈ ਗੱਲ ਨੀ ਸਭ ਕੁਛ ਠੀਕ ਹੋ ਜਾਣਾ ਦੀਦੀ ਕਿਤੇ ਨਾ ਕਿਤੇ ਬੀਜੀ ਸਹੀ ਕਹਿਣ ਡਏ ਆ ਅਸੀਂ ਸਾਰਾ ਪਰਿਵਾਰ ਤੇ ਨਾ ਇੰਨਾ ਕੁਛ ਕਰਦੇ ਰਹੇ ਆ ਇੰਨਾ ਵਿਧ ਕਰਾਵਾ ਤੈਗੀ ਕਰਦੇ ਰਹੇ ਆ ਕੀ ਪਤਾ ਅੱਜ ਉਹੀ ਨੀ ਸਾਡੀ ਧੀ ਦੇ ਗਾੜੀ ਆਉਣ ਡੀਆਂ ਹੈ ਤੇ ਮੇਰੀ ਬੀਜੀ ਭੈਣ ਸੀ ਪਰ ਮੈਨੂੰ ਕੀ ਪਤਾ ਸੀ ਉਹਨੇ ਦੁਸ਼ਮਣਾਂ ਨਾਲ ਵੱਧ ਕੇ ਕਰਨੀ ਆ ਸੁੱਖ ਨਾਲ ਤੇ ਜਿਹੜੀ ਵਿਧ ਕਰਾ ਵਧਾਈ ਕਰਨੀ ਕਰਨੀ ਸੀ ਮੈਨੂੰ ਸਾਰੇ ਰਿਸ਼ਤੇਦਾਰਾਂ ਤੇ ਪਰਿਵਾਰ ਚ ਬੁਰਿਆਂ ਬਣਾਤਾ ਵਾ ਮੈਨੂੰ ਰੋਜ਼ ਦੇ ਮੇਲੇ ਵੱਜਦੇ ਆ ਮੈਨੂੰ ਤੇ ਜੋਬ ਨਹੀਂ ਨਹੀਂ ਛੱਡਦਾ ਕਹਿੰਦਾ ਤੂੰ ਰਿਸ਼ਤਾ ਕਰਾਤਾ ਕੁੜੀ ਸਾਡੀ ਦੀ ਜ਼ਿੰਦਗੀ ਡੋਬ ਕੇ ਰੱਖਤੀ ਆ ਨਹੀਂ ਭੈਣ ਭਰਾਵਾਂ ਨੇ ਫਿਰ ਕਹਿਣਾ ਹੀ ਹੁੰਦਾ ਦਵਿੰਦਰ ਇਹ ਨਹੀਂ ਗੱਲ ਮੇਰਾ ਭੜੇਵਾ ਵਾ ਤੇ ਉਹ ਨਹੀਂ ਕਿਤੇ ਫੋਨ ਚੁੱਕਣ ਡਿਆ ਉਹਨੂੰ ਹੀ ਚਾਹੀਦੀ ਸ਼ਰਮ ਥੋੜੀ ਬਹੁਤੀ ਵੀ ਮੈਂ ਲਾਵਾਂ ਲਈਆਂ ਚਾ ਉਹਦੇ ਨਾਲ ਮੈਂ ਉਹਦੇ ਨਾਲ ਗੱਲ ਕਰਾਂ ਕਿਤੇ ਫੋਨ ਤੱਕ ਨਹੀਂ ਕੁੜੀ ਨੂੰ ਦਿੱਤਾ ਹੈ ਤੇ ਮੇਰੀ ਭੈਣ ਕਹਿਣ ਨੂੰ ਤਾਂ ਜੀ ਕਰਦਾ ਨਹੀਂ ਪਰ ਉਹਨੇ ਤਾਂ ਸਾਡਾ ਦੁਸ਼ਮਣਾਂ ਨਾਲੋਂ ਵੱਧ ਕੇ ਕਰਦੀ ਉਹ ਵੀ ਦਵਿੰਦਰ ਲੱਗਦਾ ਕਾਲੀ ਕਾਲੀ ਚ ਸਾਰਾ ਕੁਝ ਕਰ ਰਹੀ ਹੈ ਸੋਚਿਆ ਤੂੰ ਵੀ ਨਹੀਂ ਕੁਝ ਵੀ ਸੋਚਿਆ ਤੇ ਮੈਂ ਬਥੇਰਾ ਹੀ ਵੀ ਚੱਲ ਮੈਨੂੰ ਜੱਗ ਦੀ ਸੋਭਾ ਆਊਗੀ ਪਰ ਮੈਨੂੰ ਕੀ ਪਤਾ ਸੀ ਕਿ ਕੁੜੀ ਨਾ ਕੁਝ ਹੋਣੀਆਂ ਕੈਪਟਨ ਨਹੀਂ ਫੋਨ ਕਰਦਾ ਇਹ ਵੀ ਗਲਤੀ ਹੈ ਉਹਦੀ ਵੀ ਚੱਲ ਕੈਪਟਨ ਉਹਨੂੰ ਫੋਨ ਕਰ ਦਿਆ ਕਰੇ ਤੇ ਜੇ ਚਲੋ ਬੰਦਾ ਚੰਗਾ ਹੋਵੇ ਫਿਰ ਤੇ ਪਰਿਵਾਰ ਚ ਜਿੱਦਾਂ ਦਾ ਮਰਜ਼ੀ ਪਰਿਵਾਰ ਹੋਵੇ ਧੀ ਕੱਟ ਲੈਂਦੀ ਹੈ ਕੱਟ ਲੈਂਦਾ ਧੀ ਪੁੱਤ ਇਹ ਤਾਂ ਹਾਂ ਇਹ ਤਾਂ ਹੈ ਵਾ ਤੇ ਪਰ ਹੁਣ ਜਦੋਂ ਹੀ ਨਹੀਂ ਫੋਨ ਕਰਦਾ ਤੇ ਫਿਰ ਗੱਲ ਤੇ ਸਾਰੀ ਹੁਣ ਫਿਰ ਉਹਦੇ ਤੇ ਆਉਂਦੀ ਨਾ ਵੀ ਜੇ ਉਹ ਚੰਗਾ ਹੋਵੇ ਤੇ ਫਿਰ ਉਹ ਵੀ ਮਾਂ ਦੇ ਥਾਣੇ ਚੜਿਆ ਵਾ ਉਹ ਜੋ ਆਂਦੀ ਉਹ ਉਹਨੇ ਕਰਨਾ ਉਹਨੂੰ ਵੀ ਚਾਹੀਦੀ ਆ ਕਿ ਮੇਰੀ ਜਨਾਨੀ ਆ ਨਹੀਂ ਚਲੋ ਬਾਹਰ ਅੰਦਰ ਰਹਿੰਦਾ ਵਾ ਅੱਜ ਕੱਲ ਤੇ ਚਲੋ ਮੁੰਡੇ ਸਿਆਣੇ ਬੜੇ ਹੁੰਦੇ ਆ ਤੇ ਪਰ ਇਹ ਤੇ ਬਿਲਕੁਲ ਹੀ ਹੁਣ ਪਹਿਲਾਂ ਮੈਨੂੰ ਜਦੋਂ ਕੁਵਾਰਾ ਹੀ ਬੜਾ ਫੋਨ ਕਰਦਾ ਸੀ ਰਾਤ ਦਿਨ ਫੋਨ ਕਰਨਾ ਆ ਜਦੋਂ ਦਾ ਮੈਂ ਰਿਸ਼ਤਾ ਕਰਾਤਾ ਪਤਾ ਨਹੀਂ ਮੈਂ ਕੀ ਮਾੜਾ ਕਰਤਾ ਵਾ
ਉਹਦੇ ਫੋਨ ਕਰਨ ਹੀ ਗਿਆ ਆ ਮਾਰਾ ਕੋ ਕੀਤਾ ਤੂੰ ਚੰਗਾ ਕੀਤਾ ਧੀ ਸਾਡੀ ਡੋਬੜੀ ਡੋਬ ਦਿੱਤੀ ਤੇਰੇ ਹੱਥ ਕੀ ਆਇਆ ਚਲੋ ਛੱਡੋ ਸੁੱਖ ਲੈ ਆ ਚਾ ਰਾਤ ਦਿਨ ਤੂੰ ਮੇਰੇ ਅੱਖਾਂ 'ਚ ਰੜਕਦੀ ਆ ਤੂੰ ਹੁਣ ਚੁੱਪ ਹੀ ਰਹਿ ਮਿੱਠੀਆਂ ਸੁਣੀਆਂ ਚਲਾ ਕੇ ਸਾਡੀ ਧੀ ਦੀ ਜ਼ਿੰਦਗੀ ਬਰਬਾਦ ਕਰ ਇਹ ਦੱਸ ਭਾਜੀ ਠੀਕ ਰਹਿੰਦੇ ਹੁੰਦੇ ਦੀ ਨਾ ਆਹੋ ਭਰਾਵਾ ਪਹਿਲਾਂ ਤਾਂ ਵਾਵਾ ਲੜਾਈ ਲੋਈ ਹੁੰਦੀ ਰਹੀ ਆ ਆਹੋ ਤੈਨੂੰ ਪਤਾ ਹੀ ਆ ਹੁੰਦੀ ਰਹੀ ਆ ਹੁਣ ਤਾਂ ਚਲੋ ਠੀਕ ਆ ਜੇ ਸਭ ਕੁਝ ਠੀਕ ਹੋਇਆ ਵਾ ਤੇ ਉਧਰ ਭੂਈ ਦਾ ਰਫੜ ਪੈ ਗਿਆ ਵਾ ਆਹੋ ਮੈਂ ਸੁਣਦਾ ਇਹ ਗੱਲਾਂ ਹੁੰਦੇ ਆਹੋ ਉਹ ਬੜਾ ਭਰਾਵਾ ਚੱਕਰ ਪਿਆ ਈ ਓ ਜੇ ਫੁੱਫੜਾ ਤੇ ਉਹ ਨਹੀਂ ਫੋਨ ਕਰਦਾ ਤੇ ਸਾਸੂ ਜੀ ਤੇ ਤੂੰ ਛੱਡ ਹੀ ਗੱਲ ਦੇ ਆਹੋ ਕਹਿੰਦੇ ਫੁੱਫੜ ਨਹੀਂ ਕਰਦਾ ਆਹੋ ਇੱਥੇ ਰਹਿ ਕੇ ਗਈ ਉਹਦੀ ਸਾਸੂ ਜੀ ਤੇ ਉਹ ਵੀ ਨਹੀਂ ਕਰਦੀ ਸਿੱਧੇ ਮੂੰਹ ਹੀ ਨਹੀਂ ਗੱਲ ਕਰਦੇ ਤੂੰ ਜਾ ਕੇ ਵੇਖੀ ਕਦੀ ਮੇਰੇ ਨਾਲ ਬੜਾ ਹੀ ਔਖਾ ਹੋਇਆ ਹੁਣ ਮਹਾਂ ਘਰ 'ਚ ਫਿਰ ਸੁੱਖ ਸ਼ਾਂਤੀ ਹੀ ਹੋਈ ਸੀ ਤੇ ਨਵਾਂ ਹੀ ਸਿਆਪਾ ਪੈ ਗਿਆ ਵਾ ਸਾਰੇ ਚੁੱਪ ਚੁੱਪ ਬਸ ਉਹਦਾ ਵੀਰ ਜੀ ਮੈਂ ਹਿਸਾਬ ਕਿਤਾਬ ਤੇ ਲਾ ਲਿਆ ਵਾ ਅਸੀਂ ਵਿਆਹ ਨਾ ਹੀ ਕਰਾਈਏ ਜਿੱਦਾਂ ਜ਼ਿੰਦਗੀ ਬਾਅਦ 'ਚ ਰੋਣਾ ਧੋਣਾ ਹੀ ਪੈਣਾ ਆਹੋ ਗੱਲ ਤਾਂ ਤੇਰੀ ਠੀਕ ਆ ਭਰਾਵਾ ਇੱਦਾਂ ਹੀ ਠੀਕ ਆ ਵਿਆਹ ਕਰਾ ਕੇ ਵੀ ਸਿਆਪੇ ਹੀ ਆ ਹਾਂ ਆਪਾਂ ਨਹੀਂ ਕਰਾਉਣਾ ਮਲਾਥ ਆਪਾਂ ਇੱਦਾਂ ਰਹਿਣਾ ਆਪਾਂ ਨਹੀਂ ਕਰਾਉਣਾ ਚੱਲ ਛੱਡ ਇਹ ਗੱਲਾਂ ਆ ਜਾ ਤੈਨੂੰ ਦੁਕਾਨ ਵਿਖਾਵਾਂ ਚਾਚਾ ਦੁਕਾਨ ਤੇ ਹੀ ਆ ਚੱਲ ਫਿਰ ਨਾਲੇ ਖਾ ਪੀ ਲਈ ਗੋ ਉਹ ਬੱਲੇ ਰਾਜੀ ਰਾਇਆ ਹਾਂਜੀ ਐ ਸੀ ਗਾ ਸਤਿ ਸ੍ਰੀ ਅਕਾਲ ਕੀ ਹਾਲ ਆ ਵਧੀਆ ਠੀਕ ਠਾਕ ਹਾਂਜੀ ਹੋਰ ਕਿਦੋਂ ਦੇ ਹੋ ਗਿਆ ਘੰਟਾ ਕੱਲਾ ਆ ਨਹੀਂ ਨਹੀਂ ਮੰਮੀ ਨਾਲ ਅੱਛਾ ਅੱਛਾ ਹੋਰ ਪੀ ਲਿਆ ਚਾਹ ਪਾਣੀ ਹਾਂਜੀ ਪੀ ਲਿਆ ਹਾਟ ਹੋ ਗਈ ਨਹੀਂ ਨਹੀਂ ਖਾ ਲਾ ਉਹ ਖਾ ਲਾ ਨਹੀਂ ਨਹੀਂ ਕੋਤ ਖਾ ਲਾ ਠੀਕ ਆ ਸਭ ਹਾਂਜੀ ਪਿੰਡ ਠੀਕ ਆ ਸਭ ਪਿੰਡ ਠੀਕ ਪਾਇਆ ਚਾਹ ਪਾਣੀ ਪਾਇਆ ਓਏ ਆਹੋ ਪੀ ਲਿਆ ਪੀ ਲਿਆ ਪੀ ਲਿਆ ਨਹੀਂ ਨਹੀਂ ਖਾ ਲਾ ਬਸ ਬਸ ਅੱਛਾ ਅੱਛਾ ਮੰਮੀ ਇੱਥੇ ਹੀ ਰਹਿ ਘਰੇ ਹੀ ਘਰੇ ਘਰੇ ਚੱਲ ਦਵਿੰਦਰ ਗੁੱਸਾ ਨਾ ਕਰਿਆ ਕਰ ਭੈਣ ਜੀ ਦੀਆਂ ਗੱਲਾਂ ਦਾ ਹੁਣ ਉਹਨਾਂ ਦੀ ਧੀ ਔਖੀ ਆ ਤੇ ਫਿਰ ਤੈਨੂੰ ਪਤਾ ਵੀ ਗੁੱਸਾ ਤੇ ਥੋੜਾ ਬਹੁਤਾ ਉਹਨਾਂ ਕਿਤੇ ਨਾ ਕਿਤੇ ਤੇ ਹੈ ਹੀ ਆ ਨਾ ਫਿਰ ਮਨ ਚ ਮੰਮੀ ਗੁੱਸਾ ਤੇ ਆਉਂਦਾ ਹੀ ਆ ਇਹਨਾਂ ਨੂੰ ਪਰ ਮੇਰੇ ਮੱਥੇ ਤੇ ਸਾਰੀ ਉਮਰ ਦੀ ਕਾਲ ਸਸੀ ਮਸੀ ਸਤਿ ਸ੍ਰੀ ਅਕਾਲ ਠੀਕ ਠਾਕ ਜਪਨ ਹਾਂ ਤੁਸੀਂ ਸੁਣਾਓ ਕੰਮ ਕਾਰ ਠੀਕ ਆ ਹਾਂ ਠੀਕ ਆ ਦੁਕਾਨ ਤੇ ਆਇਆ ਮੈਂ ਹਾਂ ਰੋਟੀ ਖਾਣਾ ਹੈ ਸਭ ਵੱਲੋਂ ਪਤਾ ਲੱਗਾ ਸੀ ਬੜਾ ਦੁੱਖ ਜਿਹਾ ਲੱਗਾ ਵਾ ਕੀ ਕਰਨਾ ਮਾਸੀ ਜੀ ਸਿੱਕਾ ਤੇ ਆਪਣਾ ਖੋਟਾ ਵਾ ਇਹਦੇ ਬੇੜੀਆਂ 'ਚ ਵੱਟੇ ਪਏ ਆ ਇਹਨੂੰ ਸਭ ਪਤਾ ਸੀ ਕੀ ਹੋਣਾ ਕੀ ਨਹੀਂ ਹੋਣਾ ਮੈਂ ਤੈਨੂੰ ਸਿੱਧਾ ਸਿੱਧਾ ਕਹਿਤਾ ਜਿੱਦਾਂ ਉਹ ਅੜੀ ਕਰਕੇ ਬੈਠੇ ਆ ਨਾ ਪੈਸਿਆਂ ਨੂੰ ਤੇ ਮੈਂ ਤਾਂ ਕਿਹਾ ਵੀ ਪੇਕੇ ਆਪਣਾ ਤੋਂ ਪੈਸੇ ਲੈ ਤੇ ਦੇ ਇੰਨੇ ਹੀ ਨਹਾ ਕੀਤੀ ਸਾਨੂੰ ਤਾਂ ਪਤਾ ਨਹੀਂ ਕਿਸ ਗੱਲ ਦੀ ਵੇਖ ਲਓ ਮੰਮੀ ਇੱਦਾਂ ਕਰਦੇ ਜੇ ਬਸ ਮੈਂ ਹੁਣ ਕਿਹੜੇ ਖੂਹ 'ਚ ਪੈ ਮਾਰਾਂ ਜੇ ਮੈਂ ਤਾਂ ਸੋਭਾ ਕਰਾਉਣ ਨੂੰ ਰਿਸ਼ਤਾ ਕਰਾਇਆ ਸੀ ਸਾਰਾ ਟੱਬਰ ਸਾਰਾ ਦਿਨ ਇਹੀ ਤਾਨੇ ਮਿਹਣੇ ਮਾਰਦੇ ਰਹਿੰਦੇ ਆ ਚੱਲ ਦਵਿੰਦਰ ਗੁੱਸਾ ਨਾ ਕਰਿਆ ਕਰ ਕੋਈ ਗੱਲ ਨਹੀਂ ਕਿਤੇ ਨਾ ਕਿਤੇ ਉਹਨਾਂ ਦਾ ਗੁੱਸਾ ਵੀ ਜਾਇਜ਼ ਵਾ ਹੁਣ ਫਿਰ ਤੈਨੂੰ ਪਤਾ ਵੀ ਭੈਣ ਵਾ ਤੇ ਗੁੱਸਾ ਤਾਂ ਆਉਂਦਾ ਹੀ ਆ ਤੇ ਤੂੰ ਨਾ ਆਪਣੇ ਮਨ 'ਤੇ ਇੰਨਾ ਕਰਿਆ ਕਰ ਹੁਣ ਸਾਰੇ ਟੱਬਰ ਇੱਦਾਂ ਕਰਦੇ ਰਹੀਏ ਨਾ ਫਿਰ ਚੰਗਾ ਨਹੀਂ ਲੱਗਦਾ ਚੱਲ ਤੂੰ ਗੁੱਸਾ ਨਾ ਕਰਿਆ ਕਰ ਕੋਈ ਗੱਲ ਨਹੀਂ ਕਿਤੇ ਨਾ ਕਿਤੇ ਗੁੱਸਾ ਜਾਇਜ਼ ਵਾ ਇਹਨਾਂ ਦਾ ਚੱਲ ਪ੍ਰੀਤ ਹਾਂਜੀ ਰਾਜਵੀਰ ਨੂੰ ਆਵਾਜ਼ ਮਾਰੋ ਤੇ ਲੱਗਦਾ ਪੈਰੀਆਂ ਵੱਲ ਚੱਲ ਗਿਆ ਗੌਰਵ ਨਾ ਜਾ ਆਵਾਜ਼ ਮਾਰ ਹੁਣ ਚੱਲੀਏ ਲੇਟ ਹੋ ਗਏ ਮੰਮੀ ਇੰਨੇ ਚਿਰ ਬਾਅਦ ਆਏ ਹੋ ਪਰ ਉਹ ਅੱਜ ਨਹੀਂ ਨਹੀਂ ਕੋਈ ਨਹੀਂ ਹੁਣ ਤੁਸੀਂ ਆਇਓ ਚੰਗਾ ਫੇਰਾ ਫੂਰਾ ਮਾਰੀ ਹੁਣ ਤੂੰ ਟਾਈਮ ਵੇਲਾ ਤੈਨੂੰ ਕਿੰਨਾ ਹੋ ਗਿਆ ਮੈਂ ਦੋ ਵਾਰ ਹੋ ਗਈ ਤੇਰੇ ਕੋਲ ਤੈਨੂੰ ਭੇਜ ਦਿਆ ਕਰੂੰ ਹੁਣ ਮੇਰੇ ਕੋ ਵੀ ਦੋ ਚਾਰ ਦਿਨ ਰਹਿ ਜਿਆ ਕਰੇ ਐਦਾਂ ਹੀ 2 ਮਿੰਟ ਆਉਂਦਾ ਵਾ ਤੇ ਨਾਲ ਹੀ ਦੌੜ ਜਾਂਦਾ ਤੂੰ ਆਪੇ ਪੁੱਛ ਲਈ ਮੈਂ ਨਹੀਂ ਕਹਿਣਾ ਤੂੰ ਆਪੇ ਪੁੱਛ ਲਈ ਕਿਉਂ ਨਹੀਂ ਆਉਂਦਾ ਤੇ ਕੀ ਕਹਿੰਦਾ ਨਹੀਂ ਜਾਣਾ ਨਹੀਂ ਆਂਦਾ ਵਾਂਦਾ ਮੈਂ ਬਸ ਦਿਹਾੜੀ ਨਾਲ ਹੀ ਜਾਣਾ ਵਾ ਇਦਾਂ ਨਹੀਂ ਰਹਿਣਾ ਨਹੀਂ ਆ ਮੰਮੀ ਨੂੰ ਕੱਲੀ ਨਹੀਂ ਛੱਡਣਾ ਆਹੋ ਹੋਈ ਗੱਲ ਕਿ ਹਾਂ ਸਿਆਣਾ ਹੋ ਨਾ ਹੋ ਗਿਆ ਹੁਣ ਹਾਂ ਚਲ ਕੋਈ ਨਹੀਂ ਅਸੀਂ ਤੇ ਆਵਾਂਗੇ ਚਲ ਆਵਾਜ਼ ਮਾਰ ਫਿਰ ਹੁਣ ਲੇਟ ਹੋਣ ਡੇ ਆ ਤੇ ਜਾ ਆਵਾਜ਼ ਮਾਰ ਇੱਥੇ ਦੁਕਾਨ ਤੱਕ ਹੀ ਗਏ ਆ ਮੈਂ ਲਿਆਉਣੀ ਬੁਲਾ ਕੇ ਚੱਲ ਲੈ ਆ ਬਣਾ ਚੰਗਾ ਭੈਣ ਜੀ ਚੰਗਾ ਚਲੋ ਹਾਈਦਾ ਨਾ ਹੁਣ ਕਰਿਆ ਕਰੋ ਤੁਸੀਂ ਕੋਈ ਗੱਲ ਨਹੀਂ ਸਾਰਾ ਕੁਝ ਠੀਕ ਹੋ ਜਾਣਾ ਸਾਡੀ ਕਿਸਮਤ ਕੋਈ ਗੱਲ ਨਹੀਂ ਟੈਨਸ਼ਨ ਨਾ ਲਿਆ ਕਰੋ ਤੁਸੀਂ ਰਹਿਣ ਜਿਆ ਕਰ ਕਿਤੇ 2-4 ਦਿਨ ਨਾਲ ਹੀ ਉਹਨਾਂ ਨਾਲ ਹੀ ਚੱਲ ਜਾਣਾ ਵਾ ਕੋਈ ਨਹੀਂ ਆਉਂਗਾ ਕੱਲਾ ਆਉਂਗਾ ਛੁੱਟੀਆਂ ਹੋਣਗੀਆਂ 2 ਫਿਰ ਆਵੀਂ ਲੈ ਪਰੌਣੇ ਤੁਰ ਪਏ ਆ ਹਾਂਜੀ ਉਹ ਤੂੰ ਰਹਿਣਾ ਸੀ ਮੈਂ ਤਾਂ ਕਿਹਾ ਮੈਂ ਹਾਂ ਆਇਆ ਕਰ ਕਿਤੇ ਰਹਿ ਕੇ ਜਾਇਆ ਕਰ ਆਉਂਗਾ ਕਿਤੇ ਨਾ 2-2 ਰਹਿ ਜਾ ਕਰ ਹਾਂ ਚਲੋ ਠੀਕ ਹੈ ਚੰਗਾ
ਮੈਂ ਤਾਂ ਪ੍ਰੀਤ ਦੀ ਮਾਂ ਨੂੰ ਅੱਜ ਕਹਿ ਹੀ ਦਿੱਤਾ ਭਾਵੇਂ ਤੂੰ ਗੁੱਸਾ ਹੀ ਕਰੇ ਵੀ ਅਸੀਂ ਪ੍ਰੀਤ ਨਾਲ ਇੰਨੀਆਂ ਕਰਦੀਆਂ ਸਾਡੇ ਘਰ ਹੀ ਆ ਗਈਆਂ ਉਹ ਮਾਤਾ ਗੁੱਸਾ ਮੈਂ ਕੀ ਕਰਨਾ ਵਾ ਮੈਨੂੰ ਇਹ ਪਤਾ ਨਹੀਂ ਕਿੰਨਾ ਫੀਲ ਹੁੰਦਾ ਵਾ ਤੁਹਾਨੂੰ ਕੀ ਦੱਸਾਂ ਮੈਂ ਅੰਦਰੋਂ ਅੰਦਰ ਇਹੀ ਫੀਲ ਹੁੰਦਾ ਰਹਿੰਦਾ ਵੀ ਅਸੀਂ ਬਗਾਨਿਆਂ ਨਾਲ ਕੀਤੀ ਆ ਅਤੇ ਕੀਤਾ ਉਹ ਸਾਡੀਆਂ ਕੀਤੀਆਂ ਸਾਡੀ ਕੁੜੀ ਦੇ ਅੱਗੇ ਆਉਣੀਆਂ ਹਾਂ ਤਾਂ ਸੋਚਣੀ ਸਾਡੀ ਦੋਵਾਂ ਦੀ ਇੱਕੋ ਹੀ ਆ ਮੈਨੂੰ ਵੀ ਇਹੋ ਹੀ ਰਾਤ ਦਿਨ ਝੋਲਾ ਖਾਂਦਾ ਰਹਿੰਦਾ ਅਤੇ ਅੱਜ ਸਾਡੀ ਧੀ ਦੁਖੀ ਹੋ ਗਈ ਆ ਬਾਕੀ ਮਾਤਾ ਹੁਣ ਅਸੀਂ ਚਾਹ ਕੇ ਵੀ ਨਾ ਉਹ ਕੁੜੀ ਦੀਆਂ ਖੁਸ਼ੀਆਂ ਨਹੀਂ ਖਰੀਦ ਸਕਦੇ ਨਹੀਂ ਖਰੀਦ ਸਕਦੇ ਕਿੱਦਾਂ ਖੁਸ਼ ਖੁਸ਼ ਰਹਿੰਦੀ ਹੁੰਦੀ ਸੀ ਉਹ ਮਾਸੂਮ ਜੀ ਹੈ ਫੁੱਲਾਂ ਵਾਂਗੂ ਅਸੀਂ ਪਾਲੀ ਸੀ ਸੱਚੀ ਨਾ ਮੈਨੂੰ ਕਈ ਵੇਲੇ ਬੜਾ ਇਕੱਲੇ ਨੂੰ ਦੁੱਖ ਆਉਂਦਾ ਜਦੋਂ ਅਸੀਂ ਬਹਿੰਦੇ ਹਾਂ ਨਾ ਵੀ ਉਹ ਮਾਰੀ ਮਾਰੀ ਜੀ ਤੁਰੀ ਫਿਰਦੀ ਆ ਨਾ ਕੁਛ ਕਹਿ ਸਕਦੀ ਆ ਅਸੀਂ ਹੁਣ ਇੰਨੇ ਬੇਵੱਸ ਹੋ ਗਏ ਹਾਂ ਵੀ ਕੀ ਕਰੀਏ ਕਿਸੇ ਨੂੰ ਪੁੱਤ ਦੁਖੀ ਤਾਂ ਹੈ ਬਥੇਰੇ ਦੁਖੀ ਭਰਾ ਨੂੰ ਘੱਟ ਦੁੱਖ ਨਹੀਂ ਤਾਂ ਭੈਣਾਂ ਦਾ ਕਰ ਕੁਛ ਨਹੀਂ ਸਕਦੇ ਚਲੋ ਪਰਮਾਤਮਾ ਕਰੂਗਾ ਸਭ ਠੀਕ ਧੀਆਂ ਦਾ ਦੁੱਖ ਬਹੁਤ ਪੁੱਤ ਬਹੁਤ ਬਹੁਤ ਦੁੱਖ ਧੀਆਂ ਦਾ ਐਵੇਂ ਕਹਿੰਦੇ ਆ ਧੀ ਜੰਮਦੀ ਤਾਂ ਮਾਪੇ ਰੋਂਦੇ ਆ ਤੇ ਧੀਆਂ ਉੱਠ ਉੱਠ ਨਹੀਂ ਖਾਂਦੀਆਂ ਰਾਤ ਉੱਠ ਉੱਠ ਖਾਂਦੀ ਆਹ ਦੁੱਖ ਮਾਰਦਾ ਧੀਆਂ ਦਾ